वाहे सच जुगाद सच है भी सच नानक होसी भी सच कृपा करहो दीन के दाते मेरा गुण अवगुण ना विचार हो कोई माटी का क्या धूपै स्वामी मानस की गात सगल द्वार को छाड़ के गहियो तुहारो द्वार बाहे गहे की लाज आस गोविंद दास तुहार जब लो नहीं भाग लीलार उदय तब लो भ्रमते फिरते बहुतायो कल घोर समुद्र में बूढ़त थे कबहू मिट है नहीं रे पछुतायो तत विचार यह मथुरा जग तारन को अवतार बनायो जपियो जिन अर्जुन देव गुरु फिर संकट जोन गर्भ न आयो साजन तेरे चरण की हुए रहा साध नानक शरण तुहारिया पेखो सदा हजूर सजन तेरे चरण की हुए रहा साधु नानक शरण तुहारिया पेखो सदा हजूर सतनाम श्री वाहे गुरु साहिब जी।
गुजरी महला पंजवा रसना राम राम रवंत छोड़ आन व्यवहार मिथ्या भज सदा भगवंत रसना राम राम रवंत छोड़ आन व्यवहार मिथ्या भज सदा भगवंत रहाउ नाम एक आधार भगत ईत आज्ञा टेक कर कृपा गोविंद दिया गुर ज्ञान बुद्ध विवेक करण कारण सम्राथ श्री धर शरणता की गही मुक्त जुगत रवाल साधु नानक हर निद लही करण कारण सम्राथ श्री धर शरणता की गही मुक्त जुगत रवाल साधु नानक हर निद लही गुजरी महला पंजवा रसना राम राम रवंत वाहे गुरु जी का खालसा वाहे गुरु जी की फतेह। परम सन्मान योग सतगुरां दी साजी निवाजी गुरु रूप गुरु खालसा गुरु संगत जीओ आपां सरबत गुरसिख माई भाई सतगुरां दी पावन पवित्र श्री दरबार दे अंदर सुशोभित हो करके गुरद्वारा टहलियाणा साहिब विखे पावन अमृत वेले दे दीवाना दे विच सुशोभित हो रहे हाँ। पावन श्री अमृत वेले तो दीवान सजे हुए हैं। सजे हुए दीवाना दे अंदर गुरु घर दे प्रेमी ग्रंथी साहबान जी ने पावन पवित्र सरूपां दी प्रकाश दी सेवा कीती। उस तो उपरंत गुरु घर दी मर्यादा दे अनुसार नितनेम दी रस भिन्नी आवाज दे अंदर पावन पवित्र गुरबाणी पढ़ी गई। उस तो उपरंत गुरु घर दे शरदावान कीर्तनिया गुरसिखा दे द्वारा शब्द कीर्तन और श्री आसा जी की वार दे पावन पवित्र शब्द कीर्तन श्रवण करवाए। उस तो उपरंत हुण पावन पवित्र लड़ीवार जो कथा विचार प्रारंभ होई होई है उसका समा आ पहुँचा है। जे आपां ख्याल मार के वेखिए कि गुरु घर दे अंदर गुरबाणी का जेड़ा प्रचार करन दे ओ बड़े साधन हन। एक है गुरबाणी नू गा के उचारण करके प्रचार करना। दूसरा तरीका यह है कि गुरबाणी नू कीर्तन राही गाउना। तीसरा तरीका है गुरबाणी नू कथा राही गाउना। इस तों बाद भी होर इतिहास नू विचारण दे लई जेडे ढाडी गुरसिख हन कवीशरी गुरसिख हन
ये कुछ होर भी प्रचार करन दे तरीके हन, पर मुख रूप दे अंदर गुरबाणी नू गायन करना, गुरबाणी दा कीर्तन करना और गुरबाणी दी कथा करनी, ये मुख रूप दे अंदर तीन साधन हन। जदों असीं पावन पवित्र इतिहास नू पढ़ के वाच के देखदे आं तां उस वेले साहिब श्री गुरु अर्जुन देव महाराज जी दे जीवन काल दे विच कुछ गुरसिखां ने आण के बेनती कीती कि सतगुरु जीओ, ये जो पावन पवित्र गुरबाणी असीं पढ़दे हाँ, पावन पवित्र असीं कीर्तन सुनदे हाँ और कथा विचार सुनदे हाँ, ये असीं सुन के गुरु दरबार विच नतमस्तक हो करके घरां नूं चले जाने हाँ, पर सानू इस दा फल नहीं पता। उन्हां विच्चों दो गुरसिख जिन्हां दा नाम भाई केदारा जी और भाई झंझू जी, ये दो गुरसिखां ने बेनती कीती कि सानू इस पावन पवित्र गुरबाणी पढ़न दा, कीर्तन सुनन दा और कथा सुनन दा, ये कहिंदे इस दा की फल है, की महात्म है, वह दसना करो। ता उस वेले साहिब श्री गुरु अर्जुन देव महाराज जी ने श्री गुरप्रताप सूरज ग्रंथ के अंदर भाई साहब भाई संतोख सिंह जी ने ये पावन जो श्री गुरु अर्जन देव महाराज जी ने पावन वाक कहे सन, उन्हां नूं इतिहास दे विच अंकित किया है। सतगुरां ने पहला इस गुरबाणी पढ़न दा, गुरबाणी सुनन दा महात्म दसिया। कहिंदे कि जिहड़ी गुरबाणी पढ़नी है, गुरबाणी सुननी है, इस दा तां इह महात्म है। एक उदाहरण दे राहीं समझाया, जिवें कहिंदे कि आपां खेती दा उदाहरण लै लईए कि एक किसान अपना खेत सिंचन दे लई, अपने खेतों नूं पानी लाउण दे लई खूह आदिक दा प्रबंध करदा है, ते जदों लोड हुंदी है वह खूह दे विच्चों पानी कढ़दा है, अपनी मोटर चलाउंदा है ते अपने खेत हरे भरे कर लैंदा है। उसे प्रकार कहिंदे कि जिहड़ी गुरबाणी पढ़न दा इह महात्म है कि जिहड़ा गुरसिख पढ़ रिहा हुंदा है सिर्फ उस नूं महात्म हुंदा है, क्योंकि जिहड़ा नितनेम घर परिवार दे अंदर बैठ के कर रिहा है, जिहड़ा गुरबाणी पढ़दा है सिर्फ उस नूं महात्म है। ते उस तों बाद दूसरा है गुरबाणी दा कीर्तन। जिवें पाठ दी बाबत ये बचन हन, जथा कूप की खेती होए, सिंचत नीर हरी कर सोए। जिवें कहिंदे कि एक खूह दी खेती हुंदी है, उस तरह उस खूह दे नाल अपना खेत हरिया भरिया कर लैंदा है। उसे प्रकार जिहड़ा गुरसिख नितनेम करदा है, गुरबाणी पढ़दा सुनदा है, वह कहिंदे कि अपना जिहड़ा जीवन है उस नूं हरिया भरिया करके सुरखरू करके इस लोक तो जांदा है। दूसरा जिहड़ा साधन है वह है कीर्तन। कीर्तन दी बाबत साहिब श्री गुरु अर्जुन देव महाराज जी ने यह वचन आखे कि कीर्तन इस दी न्याई है, कीर्तन आहे मेघ की वर्खा, वर्खत ही सब जीवन हरखा। कहिंदे कि जिहड़ा कीर्तन करना, कीर्तन सुनना इस प्रकार है कि जिवें कहिंदे कि बहुत मूलाधार वर्खा पवे, बहुत जोरदार वर्खा पवे, ते उस दे नाल की हुंदा कि जिस दे कोई नक्के बन्ने होए ने उन्हां दे खेतां विच पानी टिक जांदा है, जिन्हां दे नक्के नहीं बन्ने जां जिन्हां दियां कोई वट्टां कमजोर ने उन्हां नूं ओह रोड़ के लै जांदा है। उसे प्रकार जिहड़ा कीर्तन सुनन दा इह महात्म है कि जिहड़ा ध्यान दे नाल जिन्ना चिर सुनदा है उस नूं शांति रहिंदी है,
कोई कोई गुरमुख शांति अवस्था इस प्रकार प्राप्त कर लेंदे हन कि उह सदीवी काल बनी रहिंदी है। ते अगे सतगुरां ने कथा दा महात्म दसिया कि कथा करन दा कथा सुनन दा की महात्म है। सतगुरां दे बचन हन कि जिहड़ी कथा है उस दा इस प्रकार महात्म है कि जिवें आकाश दे विच्चों बूंदादार वर्खा पवे, हौली हौली वर्खा पवे, उस दे नाल की हुंदा कि जिन्नी वर्खा पैलियां दे विच जमीन दे उपर पानी पैंदा है, उन्ना ही पानी वह जिहड़ी जमीन है उस नूं सौख लैंदी है, भाव वह पानी रुड़ के किसी होर जगह नहीं जाता, उस जमीन नूं हरिया भरिया करता है। उस प्रकार ही जिहड़ी ये कथा है, सुनहो महान कथा को फल है, झड़ी लाए जिम बरखत जल है। जिमें कहते झड़ी ला के वर्खा पैंदी है, जितनी वर्खा पैंदी है उतना ही जिहड़ी जमीन अपने विच ग्रहण कर लैंदी है, ते जेड़ा खेत है बहुत थोड़े समय दे विच हरिया भरिया हो जांदा है। थिमक थिमक बूंदा जे पर ही ते अवनी सब अपने महतर ही, जिन्निया भी बूंदा आकाश विचों पैंदियां ने उन्निया ही जमीन विच समाई जांदियां ने। उसे प्रकार ही जेड़ियां विचारां सानू गुरबाणी सुनन तो बाद भी नहीं समझ आउंदियां, जेड़ी विचार सानू कीर्तन सुनदिया होया ना समझ आवे, उही जे असी विचार गुरबाणी दी कथा राही श्रवण करदे हां ते ओ जेड़ियां विचारां ने ओ जेड़ियां कुंडियां ने ओ सानू कथा दे राही प्राप्त हो जांदियां ने। इस प्रकार जेड़ी पावन पवित्र गुरबाणी कीर्तन और कथा, इस दा महात्म सतगुरां ने उन्हां गुरसिखां नूं दसिया ते नाल ही वचन कीते कि भाई गुरसिखो, ये जिहड़ा कीर्तन है ये एक पुत्तर दी न्याई है, ते जिहड़ा ये कथा है ये एक पिता दी न्याई है। ਤਾਂ ਉਸ ਤੋਂ ਬਾਅਦ ਸਤਿਗੁਰਾਂ ਨੂੰ ਗੁਰਸਿੱਖਾਂ ਨੇ ਸਵਾਲ ਕੀਤਾ ਕਿ ਜੇ ਕੀਰਤਨ ਪੁੱਤਰ ਹੈ ਅਤੇ ਕਥਾ ਇਸ ਦਾ ਪਿਤਾ ਹੈ ਅਤੇ ਇਸ ਕੀਰਤਨ ਦੀ ਮਾਂ ਕੌਣ ਹੈ, ਤਾਂ ਸਤਿਗੁਰਾਂ ਨੇ ਬਚਨ ਕੀਤੇ ਕਿ ਇਸ ਕੀਰਤਨ ਦੀ ਜਿਹੜੀ ਮਾਂ ਹੈ ਉਹ ਹੈ ਪ੍ਰੇਮ ਭਾਵਨਾ, ਪ੍ਰੇਮ ਦੇ ਸੰਯੁਕਤ ਹੋਇਆ ਜਿਹੜਾ ਪਾਠ ਹੈ ਉਹ ਸਫਲਾ ਹੈ, प्रेम दे संयुक्त होई जिहड़ी कथा है वह भी सफली है, प्रेम दे संयुक्त कीता होया कीर्तन वह भी एक सफला है। एक बार भाई साहब भाई वीर साहिब वीर सिंह जी होए ने, उन्हां दे जीवन काल दे विच घटना हुई कि वह गुरु दरबार विच बैठ करके कीर्तन श्रवण कर रहे सन, ते जेडे गुरु घर के कीर्तनीए मौजूद सन वो की कर रहे सन कि बहुत चंचल बिरती दे नाल शब्द इदा गायन करते सन कि साड़ी उपमा होवे, भाव बहुत तरह तरह के राग छेड़ने, मन दे विच ए भावना सी कि असी इस संगत विच प्रसिद्ध हो जाइए। ਤਾਂ ਉਸ ਵੇਲੇ ਭਾਈ ਵੀਰ ਸਿੰਘ ਜੀ ਨੇ ਸਮਾਪਤੀ ਤੋਂ ਬਾਅਦ ਉਹਨਾਂ ਕੀਰਤਨੀਆਂ ਗੁਰਸਿੱਖਾਂ ਨੂੰ ਆਖਿਆ ਕਿ ਇਹ ਜਿਹੜਾ ਕੀਰਤਨ ਹੈ ਇਹ ਗੁਰੂ ਕਾ ਕੀਰਤਨ ਹੈ, ਗੁਰਬਾਣੀ ਕਾ ਕੀਰਤਨ ਹੈ, ਇਸ ਨੂੰ ਚੰਚਲ ਬਿਰਤੀ ਸੇ ਮਤ ਕਰੋ, ਇਸ ਨੂੰ ਤੁਸੀਂ ਜਿਤਨਾ ਸ਼ਰਧਾ ਭਾਵਨਾ ਦੇ ਨਾਲ ਕਰੋਗੇ ਉਨੀ ਹੀ ਤੁਹਾਡੀ ਜਿਹੜੀ ਵਡਿਆਈ ਹੈ ਉਪਮਾ ਹੈ ਉਹ ਹੋਵੇਗੀ। ਇਸ ਲਈ ਜਿਹੜਾ ਪ੍ਰੇਮ ਦੇ ਸੰਯੁਕਤ ਕੋਈ ਵੀ ਆਪਾਂ ਕਾਰਜ ਕਰਦੇ ਹਾਂ, ਚਾਹੇ ਉਹ ਸੇਵਾ ਹੈ, ਚਾਹੇ ਉਹ ਕੀਰਤਨ ਹੈ, ਚਾਹੇ ਉਹ ਪੜ੍ਹੀ ਹੋਈ ਗੁਰਬਾਣੀ ਹੈ, ਚਾਹੇ ਉਹ ਗੁਰਬਾਣੀ ਦੀ ਕਥਾ ਹੈ, ਉਸ ਨੂੰ ਪਰਮੇਸ਼ਰ ਦੇ ਦਰ ਘਰ ਵਿੱਚ ਪ੍ਰਵਾਨਗੀ ਮਿਲਦੀ ਹੈ। ਅਤੇ ਇੱਕ ਆਮ ਵੀ ਜਿਹੜੀ ਵਿਚਾਰ ਗੁਰਸਿੱਖ ਸੰਗਤਾਂ ਪ੍ਰਚਾਰਕਾਂ ਦੇ ਮੁੱਖ ਤੋਂ ਸੁਣਦੀਆਂ ਨੇ
कि जिहड़ी गुरबाणी है उन्ना चिर इस दा सानू फल नहीं प्राप्त हुंदा जिन्ना चिर इस ते सानू अर्थ ना पता होण। आम करके कुछ प्रचारक ये विचार सुनाउंदे ने कि सानू जी गुरबाणी दे अर्थ बहुत जरूरी हन, पर असल दे विच इह गल नहीं। चलो भावना दे नाल गुरबाणी दे सानू अर्थ भी समझ आने चाहीदे ने, पर ये नहीं कि जे कोई घट पढ़िया लिखिया गुरसिख बजुर्ग गुरसिख जा मातावां भैणां प्रेम श्रद्धा भावना दे नाल गुरबाणी दे पाठ करन चाहे उन्हां नूं अर्थ समझ आउंदे ने जां नहीं आउंदे, गुरबाणी जिहड़ी है वह हमेशा ही फल दाती है, हमेशा ही सानू फल देण वाली है, सानू सुख देण वाली है। इस दा उदाहरण इस प्रकार समझाया जांदा है कि जिवें आपां कोई भी पदार्थ छकदे हाँ खाने हाँ, जिवें उदाहरण तौर ते आपां कोई घर दे विच दुध पीने हाँ ते दुध दे विच केड़े केड़े विटामिन हन, केड़े दुध दे विच गुण हन, उन्हां बारे बहुतियां नूं सानू नहीं पता हुंदा। पर जदों कोई भी बच्चा जां बजुर्ग दुध नूं पींदा है ते उस दे शरीर दे उपर सुते सिद्ध ही असर हुंदा है। जां दूसरी उदाहरण है कि जिवें आपां किसी भी बीमारी दी कोई गोली खाने हां, दवाई खाने हां ते सानू उस दवाई दे विच की गुण हन, किहड़े उस दे विच साल्ट पाए हुए ने, सानू उन्हां बारे जानकारी नहीं हुंदी। पर जे कोई मनुख बुखार दी सिर पीड़ दी दवाई खावेगा ते उस दा रोग कट्टिया जांदा है। सानू ना पता होण तो बाद भी साडा जिहड़ा रोग है उस दा नाश हुंदा है। उसे प्रकार ही जिहड़ी पावन पवित्र गुरबाणी है, चाहे असीं घट पढ़े लिखे होण करके सानू गुरबाणी दे अर्थ पूर्ण तौर ते समझ नहीं भी आउंदे, पर जे कोई भावना दे नाल इस पावन पवित्र गुरबाणी नूं पढ़दा है सुणदा है उस दा भी जीवन सफला हुंदा है। इस दी उदाहरण पावन पवित्र गुरबाणी तों भी सानू प्राप्त हुंदी है। कोई गावै को सुनै हर नामा चित लाए, कहो कबीर शंका नहीं अंत परम गत पाए। कहिंदे कि इस पावन पवित्र नूं पावन पवित्र गुरबाणी नूं चाहे कोई सुनदा है चाहे कोई गाउंदा है जां कोई इस पावन पवित्र नाम नूं कोई सुनदा है जां इस नाम नूं गाउणा करदा है उस दे जीवन दे अंदर कैसी महानता कैसा फल उस नूं प्राप्त हुंदा है, कहो कबीर शंका नहीं। कहिंदे भी किसी भी प्रकार दा जिहड़ा शंका है वह करन दी लोड़ नहीं। जे किसी ने मन चित ला के गुरबाणी पढ़ी है, नाम जपिया है, अंत परम गत पाए, वह जिहड़ी परम वड्डी गति भाव मुक्ति है उस नूं प्राप्त हो जाएगा। सो इस प्रकार साहिब श्री गुरु अर्जुन देव महाराज जी ने उन्हां गुरसिखां नूं गुरबाणी गुरबाणी कीर्तन और कथा दा ये महात्म दर्शाया सी, ते नाल ही ये भी बचन कीते कि भाई केदारा जी और भाई झंझू जी तुसी भी अगे गुरसिखां नूं जिहड़ा कीर्तन है वह श्रवण करवाया करो, इस दे नाल तुहाडा आपदा भी भला होवेगा और जिहड़ी गुरु की संगत है इस दा भी भला होवेगा। सो इस प्रकार ये सतगुरां ने महात्म दर्शाया। अगे जो साहिब श्री गुरु अर्जन देव महाराज जी ने अज दे पावन पवित्र श्री मुख वाक शब्द दे अंदर जो पावन पवित्र उपदेश साढ़े गुरसिखां ताई बख्शिश कीता है, इस पावन पवित्र शब्द दे अंदर सतगुरां ने एक गुरसिख भगत महात्मा दा जीवन दर्शाया है कि वह अपने जीवन काल दे अंदर उस दा किस तरह दा जीवन हुंदा है। वह जिहड़े महान बचन हन
ਉਹ ਕਥਾ ਦੇ ਰਾਹੀਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸ਼ਰਵਣ ਕਰਨਾ ਕਰੀਏ ਜੀ। ਗੁਜਰੀ ਮਹੱਲਾ ਪੰਜਵਾ, ਰਸਨਾ ਰਾਮ ਰਾਮ ਰਵੰਤ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਜਰੀ ਰਾਗਣੀ ਦੇ ਅੰਦਰ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਦੇ ਹਨ ਕਿ ਜਿਹੜੇ ਸੰਸਾਰ ਦੇ ਉੱਪਰ ਭਗਤ ਮਹਾਤਮਾ ਵਿਚਰਦੇ ਹਨ, ਜਿਨ੍ਹਾਂ ਨੂੰ ਭਗਤੀ ਭਾਵ ਕਰਕੇ ਪ੍ਰੇਮਾ ਭਗਤੀ ਕਰਨ ਤੋਂ ਬਾਅਦ ਭਗਤ ਵਾਲੀ ਅਵਸਥਾ ਪ੍ਰਾਪਤ ਹੋ ਗਈ ਹੈ, ਉਹਨਾਂ ਦਾ ਜੀਵਨ ਕੈਸਾ ਹੁੰਦਾ ਕਿ ਉਹਨਾਂ ਦੀ ਜਿਹੜੀ ਰਸਨਾ ਹੈ, ਜਿਹੜੀ ਜੀਭਾ ਹੈ, ਉਹ ਫਜ਼ੂਲ ਬਚਨ ਬੋਲਣ ਦੀ ਬਜਾਏ ਰਸਨਾ ਰਾਮ ਰਾਮ ਰਵੰਤ, ਜਿਹੜਾ ਰਾਮ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਹੈ, ਐਸੇ ਰਾਮ ਦਾ ਜਿਹੜਾ ਨਾਮ ਹੈ ਉਸ ਨੂੰ ਰਵੰਤ ਮੈਨੇ ਉਚਾਰਦੀ ਹੈ, ਭਾਵ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋ ਜਾਂਦਾ ਹੈ ਕਿ ਫਿੱਕਾ ਬੋਲ ਅਗੁੱਚੀ ਹੈ। ਜਿਹੜਾ ਫਿੱਕਾ ਬੋਲਣਾ ਹੈ ਇਸ ਦੇ ਨਾਲ ਵਿਗੁੱਚੀਆ ਮੈਨੇ ਵਿਗਾੜ ਹੀ ਪੈਂਦਾ ਹੈ, ਇਸ ਦੇ ਨਾਲ ਵਾਦ ਵਿਵਾਦ ਝਗੜੇ ਹੀ ਉਪਜਦੇ ਹਨ। ਇਸ ਲਈ ਜਿਹੜੇ ਭਗਤ ਮਹਾਤਮਾ ਹਨ ਉਹ ਹਮੇਸ਼ਾ ਹੀ, ਕਿਉਂਕਿ ਸ੍ਰੀ ਸਾਰ ਕਿਤਾਬਲੀ ਗ੍ਰੰਥ ਦੇ ਅੰਦਰ ਵੀ ਇਹ ਪਾਵਨ ਬਚਨ ਆਉਂਦੇ ਹਨ ਕਿ ਜਿਹੜੇ ਸੰਤ ਮਹਾਤਮਾ ਹਨ ਉਹ ਕਦੇ ਵੀ ਕਿਸੇ ਦੇ ਨਾਲ ਜਿਹੜਾ ਵੈਰ ਭਾਵ ਹੈ ਉਸ ਨੂੰ ਨਹੀਂ ਰੱਖਣਾ ਕਰਦੇ। ਇਸ ਲਈ ਸਤਿਗੁਰੂ ਜੀ ਪਾਵਨ ਬਚਨ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਦਾ ਜੀਵਨ ਮਨ ਜਿਹੜਾ ਹੈ ਉਹ ਸਾਧਿਆ ਗਿਆ ਹੈ ਆਪਣੇ ਜੀਵਨ ਦੇ ਅੰਦਰ ਪ੍ਰੇਮਾ ਭਗਤੀ ਕਰਕੇ, ਆਪਣੇ ਜੀਵਨ ਕਾਲ ਦੇ ਵਿੱਚ ਉਹ ਆਪਣੀ ਜੀਭਾ ਦੇ ਨਾਲ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਮੁਖੋਂ ਉਚਾਰਨ ਕਰਦੇ ਹਨ। ਛੋੜ ਆਨ ਵਿਵਹਾਰ ਮਿਥਿਆ, ਤੇ ਉਹ ਕੀ ਕਰਦੇ ਹਨ ਕਿ ਸੰਸਾਰ ਦੇ ਜਿਤਨੇ ਵੀ ਨਾਸ਼ ਹੋਣ ਵਾਲੇ ਜਿਹੜੇ ਮਿਥਿਆ ਹਨ, ਇੱਕ ਹੁੰਦੀ ਹੈ ਝੂਠੀ ਵਸਤੂ, ਇੱਕ ਹੁੰਦੀ ਹੈ ਮਿਥਿਆ। ਝੂਠੀ ਵਸਤੂ ਉਹ ਹੁੰਦੀ ਹੈ ਜਿਹੜੀ ਸੰਸਾਰ 'ਤੇ ਕਦੇ ਹੋਈ ਨਾ ਹੋਵੇ, ਅਤੇ ਮਿਥਿਆ ਉਸ ਨੂੰ ਆਖਿਆ ਜਾਂਦਾ ਹੈ ਜਿਹੜੀ ਸਾਨੂੰ ਦਿਸ ਰਹੀ ਹੋਵੇ ਅਤੇ ਹਮੇਸ਼ਾ ਰਹਿਣ ਵਾਲੀ ਨਾ ਹੋਵੇ। ਜਿਵੇਂ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਆਪਾਂ ਸੜਕ ਦੇ ਉੱਪਰ ਸਫ਼ਰ ਕਰਦੇ ਹਾਂ ਅਤੇ ਜਦੋਂ ਅਸੀਂ ਦੂਰ ਤੋਂ ਨਜ਼ਰ ਮਾਰ ਕੇ ਵੇਖਦੇ ਹਾਂ ਤਾਂ ਸਾਨੂੰ ਸੜਕ ਦੇ ਉੱਪਰ ਪਾਣੀ ਜਿਹਾ ਝਲਕਦਾ ਹੋਇਆ ਦਿਸਦਾ ਹੈ, ਪਰ ਜਦੋਂ ਅਸੀਂ ਉਸ ਜਗ੍ਹਾ ਦੇ ਉੱਪਰ ਜਾਂਦੇ ਹਾਂ ਤਾਂ ਉੱਥੇ ਪਾਣੀ ਨਹੀਂ ਹੁੰਦਾ, ਕਿਉਂਕਿ ਉਹ ਸੂਰਜ ਦੀਆਂ ਕਿਰਨਾਂ ਦੇ ਨਾਲ ਜਿਹੜੀ ਸੜਕ 'ਤੇ ਪਈ ਹੋਈ ਲੁੱਕ ਹੈ ਉਹ ਚਮਕਦੀ ਹੈ। ਇਸ ਲਈ ਉਹ ਚੀਜ਼ ਦਿਸ ਵੀ ਰਹੀ ਸੀ, ਪਰ ਜਦੋਂ ਉਸ ਜਗ੍ਹਾ 'ਤੇ ਜਾ ਕੇ ਵੇਖਿਆ ਅਤੇ ਉਹ ਪਾਣੀ ਜਿਹੜਾ ਉੱਥੇ ਨਹੀਂ ਸੀ, ਇਹ ਹੈ ਮਿਥਿਆ ਵਸਤੂ। ਅਤੇ ਜਾਂ ਫਿਰ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਵੀ ਇਸ ਮਿਥਿਆ ਸ਼ਬਦ ਦੇ ਪ੍ਰਮਾਣ ਮਿਲਦੇ ਹਨ ਕਿ ਮਿਥਿਆ ਅਸਲ ਵਿੱਚ ਕਿਸ ਨੂੰ ਆਖਿਆ ਜਾਂਦਾ ਹੈ। ਇੱਕ ਤਾਂ ਮਿਥਿਆ ਦਾ ਇਹ ਉਦਾਹਰਣ ਜੋ ਆਪਾਂ ਸ਼੍ਰਵਣ ਕੀਤਾ ਹੈ ਕਿ ਜਿਹੜੀ ਦਿਸਦੀ ਹੋਵੇ ਅਤੇ ਹਮੇਸ਼ਾ ਰਹਿਣ ਵਾਲੀ ਨਾ ਹੋਵੇ ਉਸ ਨੂੰ ਮਿਥਿਆ ਆਖਿਆ ਜਾਂਦਾ ਹੈ। ਅਤੇ ਦੂਸਰੀ ਮਿਥਿਆ ਉਹ ਹੈ ਜੋ ਉਪਜਿਓ ਸੋ ਬਿਨਸ ਹੈ, ਜਿਹੜੀ ਚੀਜ਼ ਪੈਦਾ ਹੋਈ ਹੋਵੇ ਉਸ ਨੇ ਨਾਸ਼ ਜ਼ਰੂਰ ਹੋਣਾ ਹੈ, ਇਹ ਹੈ ਮਿਥਿਆ ਦਾ ਦੂਸਰਾ ਉਦਾਹਰਣ। ਜਿਵੇਂ ਸੰਸਾਰ ਪੈਦਾ ਹੋਇਆ ਹੈ, ਆਪਾਂ ਜਿਹੜੇ ਮਨੁੱਖ ਹਾਂ, ਜੀਵ ਜੰਤੂ ਹਾਂ, ਇਹ ਸਾਰੇ ਜਿਹੜੇ ਪੈਦਾ ਹੋਏ ਨੇ, ਪਸ਼ੂ ਹਨ, ਪੰਛੀ ਹਨ, ਜਿੰਨੇ ਵੀ ਜੀਵ ਪੈਦਾ ਹੋਏ ਨੇ ਉਹਨਾਂ ਨੇ ਨਾਸ਼ ਹੋਣਾ ਹੈ, ਇਹ ਹੈ ਮਿਥਿਆ ਦਾ ਦੂਸਰਾ ਉਦਾਹਰਣ। ਤੀਸਰਾ ਉਦਾਹਰਣ ਇਹ ਹੈ ਕਿ ਜਿਹੜੀ ਚੀਜ਼ ਮੱਧ ਦੇ ਵਿੱਚ ਹੋਵੇ, ਜਿਵੇਂ ਆਪਾਂ ਜਿਹੜੇ ਮਨੁੱਖ ਹਾਂ, ਨਾ ਤਾਂ ਆਪਾਂ ਆਦਿ ਕਾਲ ਵਿੱਚ ਸਾਂ ਅਤੇ ਨਾ ਹੀ ਅੰਤ ਦੇ ਵਿੱਚ ਹੋਣੇ ਹਾਂ, ਆਪਣਾ ਜਿਹੜਾ ਜੀਵਨ ਹੈ ਉਹ ਵਰਤਮਾਨ ਦੇ ਵਿੱਚ ਹੁੰਦਾ ਹੈ, ਕਿਉਂਕਿ ਜਦੋਂ ਇਸ ਪਰਮੇਸ਼ਰ ਵਾਹਿਗੁਰੂ ਜਿਹੜਾ ਆਦਿ ਸ਼ਕਤੀ ਹੈ
ਉਦੋਂ ਆਪਣਾ ਜੀਵਨ ਨਹੀਂ ਸੀ ਅਤੇ ਜਦੋਂ ਇਹ ਜਿਹੜੀ ਮਾਇਆ ਉਸ ਵਾਹਿਗੁਰੂ ਦੇ ਫੁਰਨੇ ਦੇ ਰਾਹੀਂ ਸਮੇਟ ਲਈ ਗਈ। ਇੱਕ ਸ੍ਰੀ ਸਰਬਲੋਹ ਦੇ ਅੰਦਰ ਇਹ ਵੀ ਗ੍ਰੰਥ ਦੇ ਬਚਨ ਆਏ ਨੇ ਕਿ ਜਦੋਂ ਪਰਮੇਸ਼ਰ ਵਾਹਿਗੁਰੂ ਓਮ ਆਖਦਾ ਹੈ ਅਤੇ ਉਦੋਂ ਇਹ ਜਿਹੜੀ ਸ੍ਰਿਸ਼ਟੀ ਉਹ ਪੈਦਾ ਹੁੰਦੀ ਹੈ। ਅਤੇ ਇਹ ਸਵਾਲ ਆਉਂਦਾ ਕਿ ਫਿਰ ਨਾਸ਼ ਕਦੋਂ ਹੁੰਦੀ ਹੈ, ਨਾਸ਼ ਕਰਨ ਵੇਲੇ ਪਰਮੇਸ਼ਰ ਵਾਹਿਗੁਰੂ ਕਿਹੜਾ ਸ਼ਬਦ ਬੋਲਦਾ ਹੈ। ਅਤੇ ਉਹ ਸ੍ਰੀ ਸਰਬਲੋਹ ਗ੍ਰੰਥ ਦੇ ਅੰਦਰ ਪਾਵਨ ਬਚਨ ਆਉਂਦੇ ਹਨ। ਇਹ ਜਿਹੜਾ ਸ੍ਰੀ ਸਰਬਲੋਹ ਗ੍ਰੰਥ ਹੈ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਗ੍ਰੰਥ ਹੈ। ਉਸ ਦੇ ਅੰਦਰ ਬਚਨ ਆਉਂਦੇ ਹਨ ਕਿ ਜਦੋਂ ਪਰਮੇਸ਼ਰ ਵਾਹਿਗੁਰੂ ਓਮ ਆਖਦਾ ਹੈ ਤਾਂ ਸ੍ਰਿਸ਼ਟੀ ਪੈਦਾ ਹੁੰਦੀ ਹੈ, ਅਤੇ ਜਦੋਂ ਹੂਅੰ ਆਖਦਾ ਹੈ, ਹਾਹੇ ਨੂੰ ਦਲੈਂਕੜ ਐੜੇ ਟਿੱਪੀ, ਹੂਅੰ ਹੂਅੰ ਸ਼ਬਦ ਆਖਦਾ ਹੈ ਤਾਂ ਇਹ ਜਿਹੜੀ ਸ੍ਰਿਸ਼ਟੀ ਹੈ ਉਹ ਨਾਸ਼ ਹੋ ਜਾਂਦੀ ਹੈ। ਇਸ ਲਈ ਜਿਹੜੀ ਚੀਜ਼ ਮੱਧ ਦੇ ਵਿੱਚ ਹੋਵੇ ਉਹ ਹਮੇਸ਼ਾ ਮਿਥਿਆ ਹੁੰਦੀ ਹੈ। ਇਸ ਲਈ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਉਚਾਰਨ ਕਰਦੇ ਹਨ ਕਿ ਜਿਹੜੇ ਭਗਤ ਜਨ ਮਹਾਤਮਾ ਸਾਧੂ ਹਨ ਉਹਨਾਂ ਨੇ ਛੋੜ ਆਨ ਵਿਵਹਾਰ ਮਿਥਿਆ, ਜਿਹੜੇ ਆਨ ਮੈਨੇ ਹੋਰ ਜਿਹੜੇ ਸੰਸਾਰ ਦੇ ਵਧੇਰੇ ਫਜ਼ੂਲ ਕੰਮ ਹਨ ਉਹਨਾਂ ਨੂੰ ਛੱਡ ਕਰਕੇ ਭਜ ਸਦਾ ਭਗਵੰਤ। ਉਹਨਾਂ ਨੇ ਕਹਿੰਦੇ ਕਿ ਹਮੇਸ਼ਾ ਹੀ ਜਿਹੜਾ ਭਗਵੰਤ ਖੱਟ ਭਗਾਂ ਸੰਪੰਨ ਜੋ ਪਰਮੇਸ਼ਰ ਵਾਹਿਗੁਰੂ ਹੈ ਉਸ ਦਾ ਸਦਾ ਮੈਨੇ ਸਦੈਵੀ ਕਾਲ ਹੀ ਉਸ ਦਾ ਭਜ ਮੈਨੇ ਭਜਨ ਕੀਤਾ ਹੈ, ਜਾਂ ਸਾਨੂੰ ਗੁਰਸਿੱਖਾਂ ਨੂੰ ਉਪਦੇਸ਼ ਹੈ ਕਿ ਐਸਾ ਜੋ ਪਰਮੇਸ਼ਰ ਵਾਹਿਗੁਰੂ ਹੈ ਉਸ ਨੂੰ ਭਜਨਾ ਕਰੋ, ਉਸ ਨੂੰ ਧਿਆਉਣਾ ਕਰੋ। ਰਹਾਉ ਸਤਿਗੁਰੂ ਜੀ ਬਚਨ ਉਚਾਰਦੇ ਹਨ ਕਿ ਪਰਮੇਸ਼ਰ ਵਾਹਿਗੁਰੂ ਦਾ ਭਜਨ ਕਰਨ ਦਾ ਫਲ ਕੀ ਪ੍ਰਾਪਤ ਹੋਵੇਗਾ। ਰਹਾਉ ਮੈਨੇ ਮਨ ਦੀ ਜਿਹੜੀ ਰਹਾਉ ਮੈਨੇ ਸ਼ਾਂਤੀ ਹੈ, ਮਨ ਦੀ ਜਿਹੜੀ ਟਿਕਾਅ ਵਾਲੀ ਅਵਸਥਾ ਹੈ ਉਹ ਪ੍ਰਾਪਤ ਹੋ ਜਾਵੇਗੀ। ਨਾਮ ਏਕ ਆਧਾਰ ਭਗਤਾਂ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਹਨ ਕਿ ਸੰਸਾਰ ਦੇ ਅੰਦਰ ਜਿਤਨੇ ਵੀ ਜੀਵ ਹਨ ਉਹਨਾਂ ਨੂੰ ਕਿਸੇ ਨਾ ਕਿਸੇ ਦਾ ਆਸਰਾ ਹੈ। ਇੱਕ ਪਤਨੀ ਨੂੰ ਆਪਣੇ ਪਤੀ ਦਾ ਆਸਰਾ ਹੈ, ਇੱਕ ਬੱਚੇ ਨੂੰ ਆਪਣੀ ਮਾਂ ਦਾ ਆਸਰਾ ਹੈ, ਇੱਕ ਨੌਕਰ ਨੂੰ ਆਪਣੇ ਮਾਲਕ ਦਾ ਆਸਰਾ ਹੈ। ਪਰ ਜਿਹੜੇ ਮਹਾਤਮਾ ਸਾਧੂ ਮਹਾਂਪੁਰਖ ਹਨ ਉਹਨਾਂ ਨੂੰ ਕਿਸ ਦਾ ਆਸਰਾ ਹੈ? ਨਾਮ ਏਕ ਆਧਾਰ ਭਗਤਾਂ, ਜਿਹੜੇ ਭਗਤ ਹਨ ਉਹਨਾਂ ਦਾ ਸਿਰਫ ਇੱਕੋ ਇੱਕ ਓਟ ਆਸਰਾ ਹੈ, ਉਹ ਹੈ ਨਾਮ। ਉਹ ਨਾਮ ਨੂੰ ਹੀ ਆਪਣਾ ਜੀਵਨ ਸਮਝਦੇ ਹਨ। ਉਹਨਾਂ ਨੇ ਨਾਮ ਕਿਵੇਂ ਜਪਿਆ ਹੈ? ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਨਾਮ ਜਪਣ ਦੀਆਂ ਵਿਧੀਆਂ ਵੀ ਸਾਨੂੰ ਪ੍ਰਾਪਤ ਹੁੰਦੀਆਂ ਨੇ। ਇੱਕ ਤਾਂ ਵਿਧੀ ਇਹ ਪ੍ਰਤੱਖ ਰੂਪ ਦੇ ਵਿੱਚ ਆਪਾਂ ਸ਼੍ਰਵਣ ਕਰਦੇ ਹਾਂ ਕਿ ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਕਿ ਉਠਤ ਤੋਂ ਭਾਵ ਹੈ ਕਿ ਜਦੋਂ ਸਵੇਰ ਵੇਲੇ ਮਨੁੱਖ ਉੱਠਦਾ ਹੈ, ਉੱਠਦਿਆਂ ਸਾਰ ਆਪਣੇ ਸਰਾਣੇ ਵੱਲ ਮੁੱਖ ਕਰਕੇ ਕੁਝ ਸਮਾਂ ਰੱਖ ਕਰਕੇ 5 ਮਿੰਟ 10 ਮਿੰਟ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਇੱਕ ਪਾਵਨ ਬਚਨ ਹਨ, ਕਹਿੰਦੇ ਕਿ ਜਦੋਂ ਤੁਸੀਂ ਨਾਮ ਜਪਣਾ ਸ਼ੁਰੂ ਕਰੋ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸ਼ੁਰੂ ਦੇ ਵਿੱਚ 1 ਘੰਟਾ 2 ਘੰਟੇ ਨਾਮ ਜਪੋ, ਤੁਸੀਂ ਕਹਿੰਦੇ 5 ਮਿੰਟਾਂ ਤੋਂ ਨਾਮ ਸ਼ੁਰੂ ਕਰੋ, ਸ਼ੁਰੂ ਕਰਦਿਆਂ ਕਰਦਿਆਂ 5 ਤੋਂ 10 ਮਿੰਟ ਕਰੋ, 10 ਤੋਂ 15, ਇੱਦਾਂ ਜਦੋਂ ਸਮਾਂ ਵਧਾਓਗੇ ਤੁਹਾਨੂੰ ਉਸ ਦੀ ਆਦਤ ਪਵੇਗੀ, ਸਮਾਂ ਵਧਾਉਂਦਿਆਂ ਵਧਾਉਂਦਿਆਂ ਤੁਹਾਨੂੰ ਰਸ ਆਉਣਾ ਸ਼ੁਰੂ ਹੋਵੇਗਾ। ਅਤੇ ਜਦੋਂ ਰਸ ਆਉਂਦਾ ਹੈ ਫਿਰ ਮਨੁੱਖ ਸਮੇਂ ਦੀ ਪਰਵਾਹ ਨਹੀਂ ਕਰਦਾ। ਇਸ ਲਈ ਸਭ ਤੋਂ ਪਹਿਲਾਂ ਹੈ ਉੱਠਦਿਆਂ ਹੋਇਆਂ ਸਵੇਰ ਵੇਲੇ ਨਾਮ ਜਪਣਾ, ਫਿਰ ਦੂਸਰਾ ਹੈ ਬੈਠਤ। ਪੁਰਾਣੇ ਸਮੇਂ ਦੇ ਵਿੱਚ ਜਦੋਂ ਵੀ ਕੋਈ ਬਜ਼ੁਰਗ ਮੰਜੇ ਦੇ ਉੱਪਰ ਜਾਂ ਹੇਠਾਂ ਬੈਠਦੇ ਸਨ ਅਤੇ ਉਹਨਾਂ ਦੇ ਵੇਖੋ ਸੁੱਤੇ ਸਿੱਧ ਹੀ ਮੁੱਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਦਾ ਹੁੰਦਾ ਸੀ।
ਜਾਂ ਬੈਠ ਤੋਂ ਭਾਵ ਹੈ ਕਿ ਜਦੋਂ ਪ੍ਰਸ਼ਾਦਾ ਪਾਣੀ ਛਕਣ ਬੈਠਣਾ ਹੈ ਤੇ ਉਦੋਂ ਵੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਨ ਦੇ ਲਈ ਗੁਰਬਾਣੀ ਦਾ ਜਿਹੜਾ ਪਾਠ ਹੈ ਨਾਮ ਜਪਣਾ ਹੈ। ਇਹ ਹੈ ਦੂਸਰਾ ਤਰੀਕਾ, ਉਠਤ ਬੈਠਤ। ਤੀਸਰਾ ਹੈ ਸੋਵਤ, ਕਿ ਜਦੋਂ ਰਾਤ ਵੇਲੇ ਕੋਈ ਵੀ ਮਨੁੱਖ ਸੌਂਦਾ ਹੈ, ਚਾਹੇ ਉਹ ਜਵਾਨ ਅਵਸਥਾ ਵਿੱਚ ਹੈ ਚਾਹੇ ਬਜ਼ੁਰਗ ਅਵਸਥਾ ਵਿੱਚ ਹੈ, ਕੋਈ ਵੀ ਐਸਾ ਮਨੁੱਖ ਨਹੀਂ ਜਿਸ ਨੂੰ ਮੰਜੇ ਦੇ ਉੱਪਰ ਪੈਂਦਿਆਂ ਹੋਇਆਂ ਨੀਂਦ ਆ ਜਾਵੇ। ਘੱਟੋ ਘੱਟ 5 ਮਿੰਟ 10 ਮਿੰਟ ਆਮ ਹੀ ਸਾਨੂੰ ਲੱਗਦੇ ਨੇ, ਉਨੀ ਦੇਰ ਵੀ ਆਪਣੇ ਧਿਆਨ ਦੇ ਵਿੱਚ ਨਾਮ ਜਪਿਆ ਜਾ ਸਕਦਾ ਹੈ। ਅਤੇ ਇਸ ਤੋਂ ਬਾਅਦ ਹੈ ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਜਦੋਂ ਮਾਰਗ ਮੈਨੇ ਰਸਤੇ ਦੇ ਉੱਪਰ ਚੱਲਣਾ ਹੋਵੇ, ਉਦੋਂ ਵੀ ਸਾਧੂ ਮਹਾਤਮਾ ਦੱਸਦੇ ਨੇ ਕਿ ਆਪਣੇ ਪੈਰਾਂ ਵਿੱਚ ਧਿਆਨ ਦੇ ਕਰਕੇ ਵੀ ਨਾਮ ਜਪਿਆ ਜਾ ਸਕਦਾ। ਜਦੋਂ ਅਸੀਂ ਇੱਕ ਪੈਰ ਪੱਟਦੇ ਹਾਂ ਤਾਂ ਵਾਹੇ ਕਿਹਾ ਜਾ ਸਕਦਾ, ਜਦੋਂ ਦੂਸਰਾ ਪੈਰ ਪੱਟਦੇ ਹਾਂ ਤਾਂ ਗੁਰੂ। ਇਸ ਪ੍ਰਕਾਰ ਵਾਹਿਗੁਰੂ, ਵਾਹਿਗੁਰੂ ਦੀ ਧੁਨ ਦੇ ਨਾਲ ਵੀ ਨਾਮ ਜਪਿਆ ਜਾ ਸਕਦਾ। ਇਹ ਅਸਲ ਦੇ ਵਿੱਚ ਨਾਮ ਜਪਣ ਦੀਆਂ ਜਿਹੜੀਆਂ ਸੂਖਮ ਵਿਧੀਆਂ ਵੀ ਕੁਝ ਮਹਾਤਮਾ ਦੱਸਦੇ ਹਨ ਕਿ ਨਾਮ ਜਪਦਿਆਂ ਹੋਈਆਂ ਐਸੀ ਵੀ ਅਵਸਥਾ ਆਉਂਦੀ ਹੈ ਜਦੋਂ ਕਹਿੰਦੇ ਬੋਲਣ ਦੀ ਵੀ ਲੋੜ ਨਹੀਂ ਹੁੰਦੀ। ਇੱਕ ਵਿਧੀ ਇਸ ਪ੍ਰਕਾਰ ਵੀ ਹੈ ਕਿ ਜਿਹੜਾ ਆਪਣਾ ਸਵਾਸ ਆਪਾਂ ਲੈਂਦੇ ਹਾਂ, ਉਹ ਜਿਹੜਾ ਸਾਹ ਕਦੋਂ ਆਉਂਦਾ ਅਤੇ ਕਦੋਂ ਜਾਂਦਾ ਹੈ, ਬਸ ਇਸ ਗੱਲ ਦਾ ਧਿਆਨ ਰੱਖਣਾ ਹੈ। ਕਿਉਂਕਿ ਜਿਹੜੀ ਸਾਹ ਲੈਣ ਦੀ ਧੁਨੀ ਹੈ ਉਹ ਵਾਹਿਗੁਰੂ ਹੈ। ਜਿਵੇਂ ਕਿਸੇ ਵੀ ਮੋਟਰ ਗੱਡੀ ਦੀ, ਕਿਸੇ ਵੀ ਚੀਜ਼ ਦੀ ਕੋਈ ਨਾ ਕੋਈ ਜਿਹੜੀ ਸਾਊਂਡ ਹੈ ਉਹ ਹੁੰਦੀ ਹੈ। ਜਿਵੇਂ ਤਬਲੇ ਦੀ ਆਪਦੀ ਆਵਾਜ਼ ਹੈ, ਹਾਰਮੋਨੀਅਮ ਦੀ ਆਪਦੀ ਆਵਾਜ਼ ਹੈ, ਜਿਹੜੇ ਹੋਰ ਵਜਾਉਣ ਵਾਲੇ ਜਿਹੜੇ ਇੰਸਟਰੂਮੈਂਟ ਹਨ ਉਹਨਾਂ ਦੀ ਜਿਹੜੀ ਆਪਦੀ ਆਵਾਜ਼ ਹੈ, ਇਸ ਪ੍ਰਕਾਰ ਜਿਹੜਾ ਸਾਹ ਆਪਾਂ ਲੈਂਦੇ ਹਾਂ ਇਸ ਦੀ ਕੀ ਧੁਨੀ ਹੈ, ਇਸ ਦੀ ਸੁਤੇ ਸਿੱਧ ਹੀ ਜਦੋਂ ਅਸੀਂ ਨਾਮ ਜਪਣਾ ਹੋਵੇ ਅਤੇ ਸੁਤੇ ਸਿੱਧ ਜਦੋਂ ਅਸੀਂ ਸਾਹ ਦੇ ਉੱਪਰ ਧਿਆਨ ਟਿਕਾਉਂਦੇ ਹਾਂ ਅਤੇ ਉਸ ਦੀ ਜਿਹੜੀ ਧੁਨੀ ਹੈ ਉਹ ਵਾਹਿਗੁਰੂ ਹੈ। ਸਾਹ ਆਉਂਦਿਆਂ ਵਾਹੇ ਸ਼ਬਦ ਨਿਕਲਦਾ ਹੈ ਅਤੇ ਸਾਹ ਲੈਂਦਿਆਂ ਹੋਇਆਂ ਗੁਰੂ ਸ਼ਬਦ ਨਿਕਲਦਾ ਹੈ। ਇਸ ਪ੍ਰਕਾਰ ਵੀ ਜਿਹੜਾ ਨਾਮ ਹੈ ਉਹ ਜਪਿਆ ਜਾ ਸਕਦਾ ਹੈ। ਅਤੇ ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਚੱਲਦਿਆਂ ਹੋਇਆਂ, ਕਿਸੇ ਗੱਡੀ ਦੇ ਉੱਪਰ ਸਫ਼ਰ ਕਰਦਿਆਂ ਹੋਇਆਂ, ਮੋਟਰਸਾਈਕਲ ਦੇ ਉੱਪਰ ਸਫ਼ਰ ਕਰਦਿਆਂ ਹੋਇਆਂ ਆਪਾਂ ਨਾਮ ਜਪ ਸਕਦੇ ਹਾਂ। ਇਤਨੇ ਸਾਧਨ ਸਾਡੇ ਹੋਣ ਕਰਕੇ ਸਾਡੇ ਪਾਸ, ਅਸੀਂ ਇਹ ਨਹੀਂ ਬਹਾਨਾ ਲਾ ਸਕਦੇ ਕਿ ਸਾਡੇ ਕੋਲ ਸਮਾਂ ਨਹੀਂ। ਉਹ ਗੱਲ ਵੱਖਰੀ ਹੈ ਕਿ ਸਾਡਾ ਜਿਹੜਾ ਮਨੁਆ ਹੈ, ਜਿਸ ਦੀ ਜਿਹੜੀ ਹਾਲਤ ਬਹੁਤ ਚੰਚਲ ਹੈ, ਉਹ ਨਾ ਮੰਨੇ ਤਾਂ ਵੱਖਰੀ ਗੱਲ ਹੈ, ਪਰ ਸਾਡੇ ਕੋਲ ਸਮਾਂ ਬਹੁਤ ਹੁੰਦਾ ਹੈ। ਇਸ ਲਈ ਜਿਹੜੇ ਸਾਧੂ ਮਹਾਤਮਾ ਨੇ, ਉਹਨਾਂ ਨੇ ਸੰਸਾਰ ਦੇ ਜਿਹੜੇ ਹੋਰ ਓਟ ਆਸਰੇ ਹਨ ਉਹਨਾਂ ਨੂੰ ਛੱਡ ਕਰਕੇ ਸਿਰਫ ਇੱਕੋ ਨਾਮ ਨੂੰ ਹੀ ਆਪਣਾ ਆਸਰਾ, ਆਪਣਾ ਆਧਾਰ ਬਣਾਇਆ ਹੈ। ਏਤ ਆਗੈ ਟੇਕ, ਤੇ ਕਹਿੰਦੇ ਕਿ ਜਿਹੜਾ ਇਹ ਨਾਮ ਹੈ ਇਹ ਜਪਣ ਦਾ ਸਾਨੂੰ ਫਲ ਕੀ ਪ੍ਰਾਪਤ ਹੋਵੇਗਾ। ਈਤ ਮੈਨੇ ਇਸ ਲੋਕ ਦੇ ਅੰਦਰ, ਤੇ ਆਗੈ ਮੈਨੇ ਪਰਲੋਕ ਦੇ ਅੰਦਰ, ਟੇਕ ਮੈਨੇ ਸਾਡਾ ਆਸਰਾ ਹੈ। ਸਾਨੂੰ ਇਹ ਜਿਹੜਾ ਨਾਮ ਹੈ ਲੋਕ ਪ੍ਰਲੋਕ ਦੇ ਅੰਦਰ ਰੱਖਿਆ ਕਰਨ ਵਾਲਾ ਹੈ। ਕਰ ਕਿਰਪਾ ਗੋਬਿੰਦ ਦੀਆ, ਸਤਿਗੁਰੂ ਜੀ ਬਚਨ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਦੇ ਉੱਪਰ ਗੋਬਿੰਦ ਕਿਰਪਾ ਕਰ, ਗੋਬਿੰਦ ਜਿਹੜਾ ਇੰਦਰੀਆਂ ਦਾ ਬਿੰਦ ਮੈਣੇ ਪ੍ਰਕਾਸ਼ਕ ਹੈ, ਜਾਂ ਫਿਰ ਜਿਹੜੀ ਗੋ ਇਹ ਧਰਤੀ ਹੈ, ਬ੍ਰਿੰਦ ਮੈਨੇ ਇਸ ਨੂੰ ਜਿਹੜਾ ਚਲਾਉਣ ਵਾਲਾ ਹੈ, ਐਸਾ ਜੋ ਪਰਮੇਸ਼ਰ ਵਾਹਿਗੁਰੂ ਹੈ, ਉਸ ਦੇ ਉੱਪਰ ਜਦੋਂ ਗੁਰ ਗਿਆਨ ਬੁੱਧ ਵਿਵੇਕ ਗੁਰਾਂ ਨੇ ਜਦੋਂ ਕਿਰਪਾ ਕੀਤੀ, ਐਸੇ ਪਰਮੇਸ਼ਰ ਵਾਹਿਗੁਰੂ ਨੂੰ ਜਾਣਨ ਵਾਲੀ ਜਿਹੜੀ ਵਿਵੇਕ ਬੁੱਧੀ ਹੈ,
ਵਿਵੇਕ ਬੁੱਧੀ ਉਹ ਹੁੰਦੀ ਹੈ ਜਿਹੜੀ ਬਿਬ ਤੋਂ ਏਕ ਕਰ ਦੇਵੇ। ਬਿਬ ਦਾ ਅਰਥ ਹੁੰਦਾ ਹੈ ਦੋ ਅਤੇ ਏਕ ਦਾ ਅਰਥ ਹੈ ਇੱਕ, ਜਿਹੜੀ ਦਵੈਤ ਮਤ ਤਿਆਗ ਕਰਕੇ ਸਾਨੂੰ ਅਦਵੈਤ ਕਰ ਦੇਵੇ। ਕਿਉਂਕਿ ਜਿਹੜਾ ਸਨਾਤਨ ਧਰਮ ਹੈ ਇਹ ਵੀ ਅਦਵੈਤ ਮਤ ਨੂੰ ਧਾਰਨ ਕਰਦਾ ਹੈ ਅਤੇ ਜਿਹੜੀ ਗੁਰਮਤ ਹੈ ਇਹ ਵੀ ਅਦਵੈਤ ਮਤ ਹੈ। ਇਸ ਦੇ ਅੰਦਰ ਵੀ ਇੱਕੋ ਪਰਮੇਸ਼ਰ ਵਾਹਿਗੁਰੂ ਦੀ ਪੂਜਾ ਹੁੰਦੀ ਹੈ। ਇਸ ਲਈ ਜਿਹੜਾ ਅਦਵੈਤ ਮਤ ਹੈ ਇਹ ਤਾਂ ਸਾਨੂੰ ਪ੍ਰਾਪਤ ਹੋ ਸਕਦਾ ਹੈ ਜੇ ਗੁਰ ਗਿਆਨ, ਜਦੋਂ ਸਾਨੂੰ ਗੁਰੂ ਨੇ ਗਿਆਨ ਦੀ ਬਖਸ਼ਿਸ਼ ਕੀਤੀ, ਫਿਰ ਜਿਹੜੀ ਸਾਡੀ ਬੁੱਧੀ ਜਿਹੜੀ ਬਿਬ ਹੋਈ ਹੋਈ ਸੀ, ਜਿਹੜੀ ਬੁੱਧੀ ਦੇ ਅੰਦਰ ਇਹ ਵਿਚਾਰਾਂ ਚੱਲਦੀਆਂ ਸਨ ਕਿ ਆਹ ਜਿਹੜਾ ਸੰਸਾਰ ਸੱਚਾ ਹੈ ਜਾਂ ਪਰਮੇਸ਼ਰ ਸੱਚਾ ਹੈ, ਜਿਹੜਾ ਮਨ ਇਹ ਆਖਦਾ ਸੀ ਕਿ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਜਾਂ ਨਹੀਂ ਪੜ੍ਹਨੀ ਚਾਹੀਦੀ, ਜਿਹੜਾ ਮਨ ਇਹ ਕਰਨ ਤੋਂ ਸਾਨੂੰ ਰੋਕਦਾ ਸੀ ਕਿ ਅੱਜ ਗੁਰੂ ਘਰ ਚੱਲੀਏ ਜਾਂ ਨਾ ਚੱਲੀਏ, ਐਸਾ ਜਿਹੜਾ ਮਨ ਜਿਹੜਾ ਦੁਚਿੱਤੀ ਵਿੱਚ ਪਿਆ ਹੋਇਆ ਸੀ, ਜਿਹੜੀ ਬੁੱਧੀ ਦੇ ਅੰਦਰ ਹੋਰ ਦੀਆਂ ਹੋਰ ਹੀ ਵਿਚਾਰਾਂ ਚੱਲਦੀਆਂ ਸਨ, ਜਦੋਂ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਹੋਈ ਔਰ ਗੁਰੂ ਨੇ ਜਦੋਂ ਗਿਆਨ ਬਖਸ਼ਿਆ, ਐਸੀ ਜਿਹੜੀ ਬੁੱਧੀ ਹੈ ਉਹ ਦੋ ਵਿਚਾਰਾਂ ਤੋਂ, ਦਵੈਤ ਮਤ ਤੋਂ ਅਦਵੈਤ ਮਤ ਵਾਲੀ ਹੋ ਜਾਣਾ ਕੀਤੀ। ਕਰਨ ਕਾਰਣ ਸਮਰੱਥ ਸ੍ਰੀ ਧਰ, ਜਿਹੜੇ ਸ੍ਰੀ ਮੈਨੇ ਮਾਇਆ, ਧਰ ਮੈਨੇ ਪਤੀ, ਜਿਹੜੇ ਮਾਤਾ ਜਿਹੜੇ ਮਾਇਆ ਦੇ ਜਿਹੜੇ ਪਤੀ ਹਨ, ਮਾਇਆ ਦੇ ਜਿਹੜੇ ਧਰ ਮੈਨੇ ਆਸਰੇ ਹਨ, ਐਸਾ ਜੋ ਪਰਮੇਸ਼ਰ ਵਾਹਿਗੁਰੂ ਜਿਹੜੇ ਕਰਨ ਕਾਰਨ ਸਮਰੱਥ ਹਨ, ਜੋ ਵੀ ਸੰਸਾਰ ਦੇ ਅੰਦਰ ਕਾਰ ਵਿਹਾਰ ਹੋ ਰਹੇ ਹਨ, ਉਹ ਪਰਮੇਸ਼ਰ ਵਾਹਿਗੁਰੂ ਦੀ ਦ੍ਰਿਸ਼ਟੀ ਦੇ ਨਾਲ, ਪਰਮੇਸ਼ਰ ਵਾਹਿਗੁਰੂ ਦੀ ਸੱਤਾ ਦੇ ਨਾਲ ਹੋ ਰਹੇ ਹਨ। ਇਸ ਲਈ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਹਨ ਕਿ ਪਰਮੇਸ਼ਰ ਵਾਹਿਗੁਰੂ ਸਭ ਕਾਰਨਾਂ ਨੂੰ ਕਰਨ ਵਾਲਾ ਹੈ, ਸਮਰੱਥ ਹੈ। ਸਰਣ ਤਾਕੀ ਗਹੀ, ਐਸਾ ਜੋ ਸਮਰੱਥ ਪਰਮੇਸ਼ਰ ਵਾਹਿਗੁਰੂ ਹੈ, ਉਹਨਾਂ ਦੀ ਭਗਤਾਂ ਨੇ ਜਿਹੜੀ ਸਰਣ ਹੈ ਉਹ ਗ੍ਰਹਿਣ ਕੀਤੀ ਹੈ, ਉਹ ਜਿਹੜੀ ਸਰਣ ਹੈ ਉਸ ਨੂੰ ਪ੍ਰਾਪਤ ਕੀਤਾ ਹੈ, ਜਾਂ ਸਾਨੂੰ ਗੁਰਸਿੱਖਾਂ ਨੂੰ ਉਪਦੇਸ਼ ਹੈ ਕਿ ਐਸਾ ਜੋ ਸਮਰੱਥਾਵਾਨ ਵਾਹਿਗੁਰੂ ਹੈ ਉਸ ਦੀ ਜਿਹੜੀ ਚਰਨ ਸਰਣ ਹੈ ਉਸ ਨੂੰ ਗ੍ਰਹਿਣ ਕਰਨਾ ਕਰੋ। ਮੁਕਤ ਜੁਗਤ ਰਵਾਲ ਸਾਧੂ, ਸਤਿਗੁਰੂ ਜੀ ਇਸ ਸੰਸਾਰ ਤੋਂ ਤਰਨ ਦਾ ਤਰੀਕਾ ਦੱਸਦੇ ਨੇ ਕਿ ਜਾਂ ਤਾਂ ਪਰਮੇਸ਼ਰ ਵਾਹਿਗੁਰੂ ਦੀ ਦ੍ਰਿਸ਼ਟੀ ਪੈ ਜਾਵੇ, ਜਿਵੇਂ ਸ੍ਰੀ ਸੁਖਮਨੀ ਸਾਹਿਬ ਦੇ ਅੰਦਰ ਪਾਵਨ ਬਚਨ ਆਉਂਦੇ ਹਨ ਕਿ ਜਿਨ੍ਹਾਂ ਉੱਪਰ ਪਰਮੇਸ਼ਰ ਵਾਹਿਗੁਰੂ ਦ੍ਰਿਸ਼ਟੀ ਕਰ ਲੈਂਦੇ ਹਨ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਆਮ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਗੁਰਬਾਣੀ ਦੇ ਵਿੱਚ ਸੰਤ ਸ਼ਬਦ ਨਹੀਂ ਆਇਆ, ਕਿ ਕਿਸੇ ਮਨੁੱਖ ਦੇ ਲਈ ਕੋਈ ਸੰਤ ਸ਼ਬਦ ਨਹੀਂ ਵਰਤਿਆ ਗਿਆ, ਜਾਂ ਕਈ ਤਾਂ ਇੱਥੋਂ ਤੱਕ ਵੀ ਆਖਦੇ ਹਨ ਕਿ ਸੰਤ ਦੁਨੀਆਂ ਵਿੱਚ ਹੈ ਹੀ ਨਹੀਂ। ਪਰ ਜਿਹੜਾ ਜਿਹੜਾ ਗੁਰਸਿੱਖ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ ਜਾਂ ਜਿਸ ਨੇ ਸ਼੍ਰਵਣ ਕੀਤਾ ਹੈ, ਉਹ ਪਾਠ ਕਰਨ ਵਾਲਾ ਜਦੋਂ ਕਿਸੇ ਨੂੰ ਸਵਾਲ ਕਰੇ ਕਿ ਜਿਹੜੀ ਇਹ ਪੰਗਤੀ ਆਈ ਹੈ ਕਿ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਇਸ ਦੇ ਕੀ ਮਾਇਨੇ ਹਨ, ਇਸ ਦੇ ਕੀ ਅਰਥ ਹਨ, ਅਤੇ ਇਸ ਦੇ ਅਰਥ ਦੇਖੋ ਕਿਤਨੇ ਸਪਸ਼ਟ ਹਨ ਕਿ ਅੰਮ੍ਰਿਤ ਦ੍ਰਿਸ਼ਟ ਪੇਖੈ, ਕਿ ਜਿਸ ਜਿਸ ਉੱਪਰ ਵੀ ਪਰਮੇਸ਼ਰ ਵਾਹਿਗੁਰੂ ਨੇ ਆਪਣੀ ਅੰਮ੍ਰਿਤ ਭਰੀ ਦ੍ਰਿਸ਼ਟੀ ਦੇ ਨਾਲ ਤੱਕ ਲੈਣਾ ਕੀਤਾ, ਵੇਖ ਲੈਣਾ ਕੀਤਾ, ਉਹ ਕਹਿੰਦੇ ਕਿ ਮਨੁੱਖ ਤੋਂ ਕੀ ਬਣ ਜਾਂਦਾ, ਉਹ ਫਿਰ ਵਿਕਾਰੀ ਤੋਂ ਕੀ ਬਣ ਜਾਂਦਾ ਹੈ, ਹੋਏ ਸੰਤ, ਉਹ ਸੰਤ ਮਹਾਤਮਾ ਦੀ ਪਦਵੀ ਨੂੰ ਪ੍ਰਾਪਤ ਹੋ ਜਾਂਦਾ ਹੈ। ਸਤਿਗੁਰੂ ਜੀ ਇੱਥੇ ਬਚਨ ਉਚਾਰਨ ਕਰਦੇ ਹਨ ਕਿ ਜਿਹੜੀ ਮੁਕਤੀ ਦੀ ਜੁਗਤੀ ਹੈ, ਸਾਨੂੰ ਮੁਕਤੀ ਕਿਵੇਂ ਪ੍ਰਾਪਤ ਹੋ ਸਕਦੀ ਹੈ, ਇਸ ਦੀ ਜਿਹੜੀ ਜੁਗਤੀ ਹੈ, ਰਵਾਲ ਸਾਧੂ ਜਿਹੜੇ ਸਾਧੂ ਮਹਾਤਮਾ ਦੀ ਚਰਨ ਧੂੜੀ ਹੈ,
ਇਹੀ ਇਸ ਸੰਸਾਰ ਤੋਂ ਇੱਕ ਤਰਨ ਦੀ ਜੁਗਤੀ ਹੈ। ਨਾਨਕ ਹਰ ਨਿਧ ਲਹੀ। ਕਹਿੰਦੇ ਕਿ ਸਾਧੂ ਮਹਾਤਮਾ ਦੀ ਚਰਨ ਧੂੜੀ ਹੀ ਕਿਉਂ ਤਰਨ ਦੇ ਯੋਗ ਹੈ? ਕਿਉਂਕਿ ਹਰ ਨਿਧ ਲਹੀ, ਉਹਨਾਂ ਨੇ ਜਿਹੜੇ ਹਰੀ ਪਰਮੇਸ਼ਰ ਵਾਹਿਗੁਰੂ ਜਿਹੜੇ ਨਿਧ ਗੁਣਾਂ ਦੇ ਸਮੁੰਦਰ ਹਨ, ਉਹਨਾਂ ਨੂੰ ਲਹੀ ਮੈਨੇ ਪ੍ਰਾਪਤ ਕੀਤਾ ਹੈ, ਜਾਂ ਉਸ ਵਾਹਿਗੁਰੂ ਤੋਂ ਗੁਣਾਂ ਦਾ ਸਮੁੰਦਰ ਪ੍ਰਾਪਤ ਕੀਤਾ ਹੈ। ਐਸੇ ਜਿਹੜੇ ਸਾਧੂ ਮਹਾਤਮਾ ਨੇ ਉਹਨਾਂ ਦੀ ਸੰਗਤ ਕਰਦਿਆਂ ਕਰਦਿਆਂ ਜਿਹੜੀ ਨਿਮਰਤਾ ਰੂਪ ਧੂੜੀ ਹੈ, ਉਸ ਦੀ ਪ੍ਰਾਪਤੀ ਤੋਂ ਬਾਅਦ ਇਹ ਸੰਸਾਰ ਤੋਂ ਤਰਿਆ ਜਾ ਸਕਦਾ। ਜਿਵੇਂ ਆਪਾਂ ਸ੍ਰੀ ਜਪ ਨਿਸ਼ਾਨ ਸ੍ਰੀ ਜਪਜੀ ਸਾਹਿਬ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ ਕਿ ਜੋਰ ਨਾ ਜੁਗਤੀ ਛੁੱਟੇ ਸੰਸਾਰ, ਕਿ ਕੋਈ ਮਨੁੱਖ ਆਪਣੇ ਵਿੱਦਿਆ ਦੇ ਬਲ ਦੇ ਨਾਲ, ਆਪਣੇ ਸਰੀਰਕ ਬਲ ਦੇ ਨਾਲ ਇਹ ਸੰਸਾਰ ਤੋਂ ਨਹੀਂ ਛੁੱਟ ਸਕਦਾ। ਛੁੱਟਣ ਦਾ ਇੱਕੋ ਇੱਕ ਸਾਧਨ ਹੈ ਜੁਗਤੀ ਛੁੱਟੇ ਸੰਸਾਰ। ਗੁਰੂ ਸਾਹਿਬਾਨ ਜੀ ਦੁਆਰਾ, ਸਾਧੂ ਮਹਾਤਮਾ ਦੁਆਰਾ, ਚੰਗੇ ਜਿਹੜੇ ਨਾਮ ਰਸੀਏ ਗੁਰਸਿੱਖ ਹਨ ਉਹਨਾਂ ਦੁਆਰਾ ਜਿਹੜੀਆਂ ਜੁਗਤੀਆਂ ਦੱਸੀਆਂ ਜਾਂਦੀਆਂ ਨੇ, ਉਹਨਾਂ ਦੇ ਰਾਹੀਂ ਇਹ ਸੰਸਾਰ ਤਰਿਆ ਜਾ ਸਕਦਾ ਹੈ। ਇਸ ਲਈ ਸਤਿਗੁਰੂ ਜੀ ਸਾਡੇ ਉੱਪਰ ਵੀ ਕਿਰਪਾ ਕਰਨ, ਅਸੀਂ ਵੀ ਇਹਨਾਂ ਵਿਚਾਰਾਂ ਨੂੰ ਮਨ ਬਿਰਤੀਆਂ ਵਿੱਚ ਟਿਕਾ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਵਾਕਾਂ ਨੂੰ ਧੁਰ ਕੀ ਬਾਣੀ ਜਾਣ ਕਰਕੇ ਆਪਣੇ ਮਨ ਹਿਰਦਿਆਂ ਦੇ ਵਿੱਚ ਵਸਾ ਸਕੀਏ। ਕਥਾ ਵਿਚਾਰਾਂ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਆਪ ਸੰਗਤ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਸੋ 2 ਮਿੰਟ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਆਪਾਂ ਕਰਕੇ ਫਿਰ ਸਮਾਪਤੀ ਵੱਲ ਚੱਲਾਂਗੇ। ਆਪ ਗੁਰਸਿੱਖ ਸੰਗਤਾਂ ਨੇ ਗੱਜ ਵੱਜ ਕੇ ਪ੍ਰੇਮ ਸਹਿਤ ਬੋਲਣਾ ਜੀ। ਵਾਹਿਗੁਰੂ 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 ਯੋਗ ਦਾਸ ਦੇ ਨਾਲ ਪ੍ਰੇਮ ਰੱਖਣ ਵਾਲੇ ਸਤਿਕਾਰਯੋਗ ਗਿਆਨੀ ਸੁਰਿੰਦਰ ਸਿੰਘ ਜੀ, ਉਹਨਾਂ ਨੇ ਜੋ 2-4 ਦਿਨਾਂ ਦਾ ਹੁਕਮ ਆਪ ਗੁਰਸਿੱਖ ਸੰਗਤਾਂ ਦੇ ਨਾਲ ਵਿਚਾਰ ਕਰਨ ਦਾ ਲਾਇਆ ਸੀ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਭ ਪ੍ਰਬੰਧਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪ ਗੁਰਸਿੱਖ ਸੰਗਤਾਂ ਦੇ ਦਰਸ਼ਨ ਕਰਨ ਦਾ ਇਹ ਵਡਭਾਗ ਸਮਾਂ ਬਖਸ਼ਿਆ। ਸੋ ਬਹੁਤ ਪ੍ਰੇਮ ਵਾਲੇ ਗਿਆਨੀ ਸੁਰਿੰਦਰ ਸਿੰਘ ਜੀ ਹਨ ਜੋ ਦਾਸ ਦੇ ਨਾਲ ਹੀ ਵਿੱਦਿਆ ਪੜ੍ਹਦੇ ਰਹੇ ਨੇ, ਬਹੁਤ ਪ੍ਰੇਮ ਦੇ ਨਾਲ ਕਥਾ ਵਿਚਾਰ ਸੰਗਤਾਂ ਦੇ ਨਾਲ ਹਾਜ਼ਰੀ ਭਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸੋ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਕਰਨ ਕਾਰਨ ਸਮਰੱਥ ਸ੍ਰੀ ਧਰ, ਸਰਣ ਤਾ ਕੀ ਗਹੀ, ਮੁਕਤ ਜੁਗਤ ਰਵਾਲ ਸਾਧੂ, ਨਾਨਕ ਹਰ ਨਿਧ ਲਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।